ਵੀ ਅਸੀਂ ਸਿਲੰਡਰਾਂ ਦੇ ਗੈਸ ਕਨੈਕਸ਼ਨ ਜਿਹੜੇ ਮੁਫਤ ਕਰਦੇ। ਮੇਰੀ ਕਿਵੇਂ ਰਾਤ ਨੂੰ ਮੱਛਰ ਬਹੁਤ ਅੱਜ ਅਸੀਂ ਕਿਸੇ ਜਗ੍ਹਾ ਉੱਪਰ ਚਾਹੇ ਸਾਡੇ ਦੇਸ਼ ਦੇ ਲੀਡਰ ਨੇ ਜਿਹੜੇ ਨੇਤਾ ਨੇਗੇ ਵੱਡੇ ਵੱਡੇ ਬਿਆਨ ਦੇ ਨੂੰ ਨਹੀਂ ਹਟਦੇ। ਜੇ ਮੈਂ ਗੱਲ ਕਰਾਂ ਡਿਜੀਟਲ ਇੰਡੀਆ ਦੀ ਜਾਂ ਕੈਸ਼ਲੈਸ ਇੰਡੀਆ ਦੀ, ਮੈਟਰੋ, ਸਮਾਰਟ ਸਿਟੀ ਸ਼ਹਿਰ, ਇਹ ਬਹੁਤ ਵੱਡੇ ਵੱਡੇ ਬਿਆਨ ਆਉਂਦੇ ਨੇ ਸਾਡੇ ਦੇਸ਼ ਦੇ ਲੀਡਰਾਂ ਦੇ। ਪਰ ਜਿੱਥੇ ਮੈਂ ਇਸ ਟਾਈਮ ਖੜਾਂਗਾ ਇਹ ਬਰਨਾਲੇ ਦੀ ਅਨਾਜ ਮੰਡੀ ਆ ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇਹ ਗਰੀਬ ਵਰਗ ਝੁੱਗੀ ਝੌਂਪੜੀਆਂ ਵਾਲੇ ਲੋਕ ਨੇਗੇ। ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਇਹਨਾਂ ਨੂੰ ਡਿਜੀਟਲ ਇੰਡੀਆ ਬਾਰੇ, ਸਮਾਰਟ ਸਿਟੀ ਸ਼ਹਿਰਾਂ ਬਾਰੇ, ਮੈਟਰੋ ਬਾਰੇ ਜਾਂ ਬੁਲਟ ਟ੍ਰੇਨ ਬਾਰੇ ਇਹਨਾਂ ਨੂੰ ਪਤਾ ਹੋਵੇਗਾ, ਕਿਉਂਕਿ ਇਹਨਾਂ ਦਾ ਜੀਵਨ ਸਿਰਫ 2 ਵੇਲੇ ਦੀ ਰੋਟੀ ਤੱਕ ਸੀਮਤ ਆਗਾ। ਇਹ ਵਿਚਾਰੇ ਕੂੜਾ ਕਰਕਟ, ਗੱਤਾ ਜਾਂ ਬੋਤਲਾਂ ਚੱਕ ਕੇ ਆਪਣਾ ਗੁਜ਼ਾਰਾ ਕਰਦੇ ਨੇਗੇ। ਪਤਾ ਨਹੀਂ ਉਹ ਦੇਸ਼ ਕਿੱਥੇ ਆਗਾ ਜਿਹੜੇ ਦੇਸ਼ ਦੀਆਂ ਸਾਡੇ ਲੀਡਰ ਨੇ ਜਿਹੜੇ ਗੱਲਾਂ ਕਰਦੇ ਨੇਗੇ ਵੱਡੇ ਵੱਡੇ ਸਮਾਰਕਾਂ ਦੀਆਂ, ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ 4x4 ਰੋਡ। ਉਹ ਭਾਰਤ ਆ ਜਿਹੜਾ ਉਹ ਸ਼ਾਇਦ ਕਿਤੇ ਹੋਰ ਵੱਸਦਾ ਗਾ। ਅਤੇ ਜਿਹੜੇ ਭਾਰਤ ਦੇ ਵਿੱਚ ਮੈਂ ਖੜਾਂਗਾ ਇਸ ਟਾਈਮ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਧਰ ਦੇਖ ਸਕਦੇ ਹੋਗੇ, ਇਹ ਵਿਚਾਰੇ ਭਾਰਤ ਦੇ ਉਹ ਲੋਕ ਨੇ ਜਿਨ੍ਹਾਂ ਨੂੰ ਸ਼ਾਇਦ 2 ਵੇਲੇ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਹੋਣੀ। ਕੀ ਗੱਲਾਂ ਕਰਾਂ, ਮੇਰੇ ਕੋਲ ਸ਼ਾਇਦ ਸ਼ਬਦ ਵੀ ਨਹੀਂ ਹੈਗੇ ਇਹਨਾਂ ਦਾ ਜੀਵਨ ਬਾਰੇ ਦੱਸਣ ਲਈ। ਕੀ ਗੱਲ ਕਰਾਂ ਮੈਂ, ਪਾਣੀ ਦੀ ਗੱਲ ਕਰਾਂ, ਆਰਓ ਦੀ ਗੱਲ ਕਰਾਂ। ਅੱਜ ਸਾਡੇ ਘਰਾਂ ਦੇ ਵਿੱਚ ਹਰ ਘਰੇ ਆਰਓ ਸਿਸਟਮ ਲੱਗਿਆ ਹੋਇਆ, ਫਰਿੱਜ ਵੀ ਨੇ ਵੱਡੇ ਵੱਡੇ, ਠੰਡਾ ਪਾਣੀ, ਆਰਓ ਵਾਲਾ ਪਾਣੀ ਸਾਡੇ ਘਰਾਂ ਦੇ ਵਿੱਚ ਆਮ ਹੁੰਦਾ। ਪਰ ਇਹ ਮੈਨੂੰ ਲੱਗਦਾ ਉਹ ਲੋਕ ਨੇਗੇ ਜਿਨ੍ਹਾਂ ਨੂੰ ਸ਼ਾਇਦ ਆਰਓ ਬਾਰੇ ਪਤਾ ਵੀ ਨਹੀਂ ਹੋਣਾ। ਇੱਥੇ ਨੇੜੇ ਤੇੜੇ ਕਿਤੇ ਵੀ ਕੋਈ ਪਾਣੀ ਦਾ ਪ੍ਰਬੰਧ ਨਹੀਂ ਗਾ, ਕੋਈ ਟੂਟੀ ਨਹੀਂ, ਕੋਈ ਸਮਰਸੀਬਲ ਨਹੀਂ, ਕੋਈ ਨਲਕਾ ਨਹੀਂ ਹੈਗਾ। ਇਹ ਲੋਕ ਕਿੱਥੋਂ ਪਾਣੀ ਲੈ ਕੇ ਆਉਂਦੇ ਨੇ ਮੈਨੂੰ ਵੀ ਨਹੀਂ ਇਸ ਚੀਜ਼ ਦਾ ਪਤਾ। ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਇਹਨਾਂ ਨਾਲ ਵੀ ਇਹਨਾਂ ਦਾ ਜੀਵਨ ਕਿਵੇਂ ਗੁਜ਼ਾਰਾ ਹੁੰਦਾ। ਬੱਚੇ ਦੇਖ ਸਕਦੇ ਹੋ ਤੁਸੀਂ, ਇੱਧਰ ਮੈਂ ਬੱਚਿਆਂ ਕਰਨੀ ਕੋਸ਼ਿਸ਼ ਕਰੂੰਗਾ। ਆਹ ਬੱਚੇ ਨੇਗੇ, ਸ਼ਾਇਦ ਸਾਡੀਆਂ ਸਰਕਾਰਾਂ ਸਿੱਖਿਆ ਅਭਿਆਨ ਚਲਾਉਂਦੀਆਂ ਨੇ, ਸਾਖਰਤਾ ਅਭਿਆਨ ਚਲਾਉਂਦੀਆਂ ਨੇ ਵੀ ਦੇਸ਼ 'ਚ ਕੋਈ ਅਨਪੜ੍ਹ ਬੱਚਾ ਨਾ ਰਹੇ, ਦੇਸ਼ ਦੇ ਬੱਚੇ ਪੜ੍ਹ ਜਾਣ, ਤਰੱਕੀ ਕਰ ਜਾਣ ਅਤੇ ਦੇਸ਼ ਦਾ ਕੋਈ ਵੀ ਨਾਗਰਿਕ ਹੈ ਜਿਹੜਾ ਅਨਪੜ੍ਹ ਨਾ ਰਹੇ। ਪਰ ਮੈਨੂੰ ਨਹੀਂ ਲੱਗਦਾ ਵੀ ਇਹ ਬੱਚੇ ਵਿਚਾਰੇ ਸ਼ਾਇਦ ਸਕੂਲ ਜਾਂਦੇ ਹੋਣਗੇ, ਜਾਂ ਇਹਨਾਂ ਨੇ ਔਨਲਾਈਨ ਪੜ੍ਹਾਈ ਕੀਤੀ ਹੋਣੀ ਆ, ਜਾਂ ਇਹਨਾਂ ਨੂੰ ਪਤਾ ਹੋਣਾ ਕਿ ਔਨਲਾਈਨ ਪੜ੍ਹਾਈ ਕੀ ਹੁੰਦੀ ਹੈਗੀ, ਡਿਜੀਟਲ ਪੜ੍ਹਾਈ ਕੀ ਹੁੰਦੀ ਹੈਗੀ। ਵੱਡੇ ਸਕੂਲ ਨੇ ਜਿਹੜੇ ਅੰਗਰੇਜ਼ੀ ਸਕੂਲ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਵਾਲੇ, ਉਹ ਸਕੂਲ ਕੀ ਨੇ। ਮੈਂ ਪੁੱਛਣ ਦੀ ਕੋਸ਼ਿਸ਼ ਕਰਦਾ ਬੱਚਿਆਂ ਨੂੰ ਵੀ ਸਕੂਲ ਜਾਂਦੇ ਨੇ। ਬੇਟੇ ਸਕੂਲ ਜਾਂਦੇ ਹੋ ਤੁਸੀਂ? ਉਰੇ ਆ, ਮੇਰੇ ਕੋਲ ਆ, ਉਰੇ ਆ। स्कूल जाना है? मैं नहीं जाता हूँ। स्कूल नहीं जाते? क्यों नहीं जाते? मुझे पढ़ना नहीं आता है। पढ़ना नहीं आता? क्यों नहीं पढ़ना आता? पता नहीं। पता नहीं? आ बच्चा हैगा कहना मैं स्कूल नहीं जाता, मैनू पढ़ना नहीं आता। इनू उत्तर भी नहीं पता मैं क्यों नहीं पढ़ता। तो स्कूल जाने नू जी करदा? उरा मेरे को स्कूल जाना है? मुझे पढ़ना नहीं आता है। पढ़ना भी मम्मी पापा की करते नेगे? माता पिता है ने की करते ने? माता पिता है पता नहीं की करते नेगे? शायद आ साडे देश दा भविख नेगे। अज ऑनलाइन क्लासां लग रही ने बड़े बड़े स्कूलों च, पर इन्हां बच्चों नूं स्कूल बारे भी नहीं पता। स्कूल की हुंदा पता हैगा? गया कदे स्कूल? नहीं। ਇਹ ਸਾਡੇ ਦੇਸ਼ ਦਾ ਭਵਿੱਖ ਨੇ ਸ਼ਾਇਦ। ਇੱਧਰ ਵੀ ਦੇਖ ਸਕਦੇ ਹੋ ਬੱਚੇ। ਅੱਜ ਸਾਡੇ ਮਾਪਿਓ ਬੱਚਿਆਂ ਨੂੰ ਡਿਜੀਟਲ ਖਿਡੌਣੇ ਲਿਆ ਕੇ ਦਿੰਦੇ ਨੇਗੇ, ਸ਼ੈਲਾਂ 'ਤੇ ਚੱਲਣ ਵਾਲੀ ਜਿਹੜੀਆਂ ਕਾਰਾਂ ਨੇਗੀਆਂ ਉਹ ਲਿਆ ਕੇ ਦਿੰਦੇ ਨੇਗੇ।
ਏਸੀ ਕਮਰਿਆਂ ਦੇ ਵਿੱਚ ਮਹਿੰਗੀਆਂ ਕਾਰਾਂ ਦੇ ਵਿੱਚ ਸਾਡੇ ਬੱਚੇ ਖੇਡਦੇ ਨੇ, ਪਰ ਇਹ ਬੱਚਿਆਂ ਦਾ ਭਵਿੱਖ ਤੁਸੀਂ ਦੇਖ ਸਕਦੇ ਹੋ, ਇਹ ਬੱਚਿਆਂ ਦੀਆਂ ਖੇਡਾਂ ਤੁਸੀਂ ਦੇਖ ਸਕਦੇ ਹੋ। ਝੁੱਗੀਆਂ ਝੌਂਪੜੀਆਂ ਦੇ ਵਿੱਚ ਰੱਸੀ ਪਾ ਕੇ ਇਹ ਬੱਚੇ ਨੇ ਜਿਹੜੇ ਖੇਡ ਰਹੇ ਨੇ। ਸ਼ਾਇਦ ਇਹ ਰੱਸੀ ਇਹਨਾਂ ਲਈ ਇੱਕ ਬਹੁਤ ਮਹਿੰਗਾ ਖਿਡੌਣਾ ਹੈਗਾ ਤੇ ਸ਼ਾਇਦ ਇਹੀ ਇਹਨਾਂ ਦਾ ਬਚਪਨ ਹੈਗਾ ਇੱਥੇ। ਝੁੱਗੀਆਂ ਝੌਂਪੜੀਆਂ ਦੇ ਵਿੱਚ ਵੀਰ ਦੀ ਨਾ ਥੋੜੀ ਜੀ ਕਣਕ ਪਈ ਹੈਗੀ ਇੱਥੇ ਵਿਛਾਈ ਵੀ ਫਲੈਕਸ ਤੇ। ਕਣਕ ਨੂੰ ਦੇਖ ਕੇ ਨਾ ਮਨ ਦੇ ਵਿੱਚ ਖਿਆਲ ਆਇਆ ਵੀ ਯਾਰ ਅਸੀਂ ਇੰਨੀ ਅਨਾਜ ਦੀ ਬੇਕਦਰੀ ਕਰਦੇ ਆਂਗੇ ਘਰਾਂ ਦੇ ਵਿੱਚ। ਸਾਡੇ ਜਿਹੜੇ ਸਰਕਾਰੀ ਗੋਦਾਮ ਨੇਗੇ ਉੱਥੇ ਹਜ਼ਾਰਾਂ ਟਨ ਜਿਹੜੀ ਕਣਕ ਹੈਗੀ ਖਰਾਬ ਹੋ ਜਾਂਦੀ ਆ, ਚੂਹੇ ਨੇ ਜਿਹੜੇ ਖਾ ਜਾਂਦੇ ਨੇ ਕਣਕ ਨੂੰ ਸਰਕਾਰੀ ਗੋਦਾਮਾਂ 'ਚ। ਪਰ ਆਹ ਝੁੱਗੀਆਂ ਝੌਂਪੜੀਆਂ 'ਚ ਆ ਕੇ ਸਾਨੂੰ ਪਤਾ ਲੱਗਦਾ ਯਾਰ ਜਿਹੜੀ ਆਹ ਕਣਕ ਹੈਗੀ, ਆਹ ਦੇਖ ਸਕਦੇ ਹੋ ਮੇਰੀ ਮੁੱਠੀ 'ਚ, ਇਹਦੀ ਜਿਹੜੀ ਕੀਮਤ ਹੈਗੀ ਆਹ ਝੁੱਗੀ ਝੌਂਪੜੀਆਂ 'ਚ ਆ ਕੇ ਪਤਾ ਲੱਗਦੀ ਆ ਵੀ ਇਹ ਕਿੰਨੀ ਕੀਮਤੀ ਆ। ਮੈਂ ਵੀਰ ਨੂੰ ਪੁੱਛਣ ਦਾਂਗਾ ਵੀ ਇਹ ਕਿੱਥੋਂ ਲੈ ਕੇ ਆਇਆ, ਕਿਵੇਂ ਇਹਨੂੰ ਪਿਹਾਉਣਾ, ਕਿਵੇਂ ਇਹਦਾ ਆਟਾ ਬਣੂ। ਆ ਤੁਸੀਂ ਲੈ ਕੇ ਆਓ ਕਣਕ ਵੀਰੇ? हाँ, लाया हूँ कनक। सीजन था गेहूँ का, तब भी एक एक बीन के लाया हूँ खेत से। अब यही थोड़ा बहुत बच रहा है, बस यही अब बच रहा लास्ट है। अब इसी को पिसाऊंगा तो रोटी वोटी बनेगा, खाना वाना। आके इधर फंस गए लॉकडाउन में, कोई कमाए भी नहीं। किन्ने बच्चे ने ਤੁਹਾਡੇ ਪਰਿਵਾਰ 'ਚ ਕਿੰਨੇ ਬੱਚੇ ਨੇ? 3 बच्चा है, 3 बच्चे हैं, दोनों विकलांग हैं। विकलांग हैं। आपकी भी शायद ਲੱਤ की प्रॉब्लम है ना? बच्चे जे हैं, ਆ ਬੱਚੇ ਨੇਗੇ ਤੁਸੀਂ ਦੇਖ ਸਕਦੇ ਹੋਗੇ। ਆ ਮਾਸੂਮ ਬੱਚਿਆਂ ਦੇ ਲਈ ਆ ਖਾਣ ਦੇ ਲਈ ਆ ਕਣਕ ਹੈਗੀ ਆ। ਬੱਚਿਆਂ ਨੇ ਪੀਸ ਕੇ ਆਟਾ ਬਣਾ ਕੇ ਇਹਨਾਂ ਨੇ ਰੋਟੀ ਖਾਣੀ ਆ। ਮੈਂ ਸਾਡੇ ਦੇਸ਼ ਦੇ ਸਾਰੇ ਸਿਆਸਤਦਾਨਾਂ ਨੂੰ ਬੇਨਤੀ ਕਰਦਾ ਹਨਾ, ਗੱਲ ਕਰਦਾ ਉਹਨਾਂ ਨੂੰ ਵੀ ਇੱਥੇ ਆ ਕੇ ਦੇਖੋ ਯਾਰ, ਤੁਹਾਨੂੰ ਪਤਾ ਲੱਗੂ ਅਨਾਜ ਦੀ ਕੀਮਤ ਕੀ ਹੁੰਦੀ ਆ, ਰੋਟੀ ਦੀ ਕੀਮਤ ਕੀ ਹੁੰਦੀ ਆ। ਬੱਚੇ ਨੇ, ਪਰਿਵਾਰ ਨੇ। ਆ ਮੈਨੂੰ ਲੱਗਦਾ 3 ਜਾਂ 4 किलो। कितने किलो है कणक, ये अंदाजा है कुछ आपको? 5 किलो है। 5 किलो। कितने दिन चलेगा आपका इससे अनाज? 5 किलो 4-5 दिन चलेगा। और क्या? 4-5 दिनों के बाद क्या करना है? खाने का क्या इंतजाम है? नहीं, ये दोनों से विकलांग के हैं, कहाँ से खाएंगे? चुन के लाता है थोड़ा बहुत, तो वही बेच के खाते हैं। नहीं रहता है तो बच्चे भी भूखे रहते हैं, हम भी भूखे रहते हैं। कहाँ ਇਹੋ ਜਿਹਾ ਸਮਾਂ ਕਰੋਨਾ ਮਹਾਮਾਰੀ ਦੇ ਕਾਰਨ, ਲੋਕਡਾਊਨ ਦੇ ਕਾਰਨ ਪਿਛਲੇ ਕਾਫੀ ਦਿਨਾਂ 'ਚੋਂ ਬੱਚੇ ਆਇਆ ਵੀ ਭੁੱਖੇ ਪੇਟ ਸੁੱਤੇ ਹੋਣ, ਰੋਟੀ ਨਾ ਖਾਧੀ ਹੋਵੇ ਬੱਚਿਆਂ ਨੇ। भूखे रहते तो बच्चे सोता है नहीं, रात भर रोते रहता है, खाता क्या? जब कनक लाए थोड़ा सा बीन के, तो भी ख़त्म हो गया। तो खाने को कुछ नहीं है बच्चों के देने के लिए, जो होता नहीं है कुछ भी। लॉकडाउन के कारण, गरीबी के कारण कुछ नहीं होता खाने को। नहीं, कुछ नहीं खाने को होता है, गरीबी है तो। कुवाड़ बीन के लाता हूँ, वही बेच बाच के रोटी पानी खाता हूँ, खिलाता हूँ बच्चे को भी। ਮਨ ਦੇ ਵਿੱਚ ਖਿਆਲ ਨਹੀਂ ਆਉਂਦਾ ਵੀ ਯਾਰ ਬੱਚਿਆਂ ਨੂੰ ਪੜ੍ਹਾ ਦਈਏ ਅਸੀਂ? ਇਹ ਬੱਚੇ ਨਾਮ ਲਿਖ ਲੈਂਦੇ ਨੇ ਮਾੜਾ ਮੋਟਾ ਕਿ ਨਹੀਂ? ਹਜੇ ਬਿਲਕੁਲ ਵੀ ਨਹੀਂ ਹੈ? ਜਿਵੇਂ ਨਹੀਂ ਲਿਖ ਸਕਦਾ ਜੀ ਅਜੇ। ਜਿੰਨੇ ਵੀ ਆ ਝੁੱਗੀ ਝੌਂਪੜੀਆਂ ਵਾਲੇ ਬੱਚੇ ਨੇ, ਇਹ 'ਚੋਂ ਮੈਨੂੰ ਲੱਗਦਾ ਬਹੁਤ ਘੱਟ ਬੱਚੇ ਨੇ ਇਹਨਾਂ ਨੂੰ ਨਾਂ ਲਿਖਣਾ ਆਉਂਦਾ। ਨਹੀਂ ਲਿਖਣਾ ਆਉਂਦਾ ਨਾਮ ਇਹਨਾਂ ਨੂੰ? ਨਹੀਂ, ਇੱਧਰ ਜਿੰਨਾ ਵੀ ਇੱਧਰ ਵਾਲਾ ਝੁੱਗੀਆਂ ਨੇ ਕਿਸੇ ਨੂੰ ਨਾਮ ਨਹੀਂ ਆਉਂਦਾ ਲਿਖਣ। ਸ਼ਾਇਦ ਸਰਕਾਰਾਂ ਦੀਆਂ ਗੱਲਾਂ ਕਿਤੇ ਨਾ ਕਿਤੇ ਫੋਕੇ ਦਾਅਵੇ ਰਹਿ ਜਾਂਦੇ ਨੇ। ਇੱਥੇ ਆ ਕੇ ਜਿਹਨੂੰ ਆਪਾਂ ਕਹਿੰਦੇ ਹਾਂ ਸਾਖਰਤਾ ਅਭਿਆਨ, 14 ਸਾਲ ਦੇ ਬੱਚੇ ਨੂੰ ਮੁਫਤ ਸਕੂਲਾਂ 'ਚ ਪੜ੍ਹਾਉਣਾ, ਜਾਂ ਤਾਂ ਸਰਕਾਰ ਦੇ ਨੁਮਾਇੰਦਿਆਂ ਨੇ ਆ ਕੇ ਇਹਨਾਂ ਨੂੰ ਦੱਸਿਆ ਨਹੀਂ ਕਦੇ ਵੀ ਇਹਨਾਂ ਦੀ ਪੜ੍ਹਾਈ ਹੈ ਫ੍ਰੀ ਹੈਗੀ, ਜਾਂ ਇਹਨਾਂ ਪਰਿਵਾਰਾਂ 'ਤੇ ਰੋਟੀ ਦਾ ਬੋਝ ਇੰਨਾ ਜ਼ਿਆਦਾ ਹੈਗਾ ਵੀ ਇਹ ਬੱਚਿਆਂ ਨੂੰ ਪੜ੍ਹਾਉਣ ਬਾਰੇ ਸੋਚ ਵੀ ਨਹੀਂ ਸਕਦੇ। ਕਿਉਂਕਿ ਜਿਵੇਂ ਪਿੱਛੇ ਤੁਸੀਂ ਕਣਕ ਦੇਖ ਸਕਦੇ ਹੋ, ਇਹਨਾਂ ਨੂੰ ਸਿਰਫ 2 ਵੇਲੇ ਦੀ ਰੋਟੀ ਦਾ ਫਿਕਰ ਹੁੰਦਾ ਗਾ। ਤੀਜੀ ਕੋਈ ਵੀ ਗੱਲ ਆ ਜਿਹੜੀ ਇਹਨਾਂ ਦੇ ਦਿਮਾਗ ਦੇ ਵਿੱਚ ਨਹੀਂ ਆਉਂਦੀ ਵੀ ਕੀ ਕਰਨਾ, ਕਿਵੇਂ ਕਰਨਾ। ਸ਼ਾਇਦ ਇਹ ਝੁੱਗੀ ਝੌਂਪੜੀਆਂ ਨੇ ਜਿਹੜੀਆਂ ਸਾਡੇ ਹਿੰਦੁਸਤਾਨ ਦਾ ਉਹ ਨਕਸ਼ਾ ਨੇ, ਸਾਡੇ ਹਿੰਦੁਸਤਾਨ ਦਾ ਉਹ ਹਿੱਸਾ ਨੇ ਜਿਹੜੀਆਂ ਮੈਨੂੰ ਲੱਗਦਾ ਏਸੀ ਵਿੱਚ ਬੈਠੇ ਲੋਕਾਂ ਨੂੰ ਪਤਾ ਵੀ ਨਹੀਂ ਹੋਣਾ ਵੀ ਇਹਨਾਂ ਦੀ ਜ਼ਿੰਦਗੀ ਕੀ ਆ, ਕਿਵੇਂ ਇਹ ਗੁਜ਼ਾਰਾ ਕਰਦੇ ਨੇ, ਕਿਵੇਂ ਇਹ ਰੋਟੀ ਖਾਂਦੇ ਨੇ, ਕਿਵੇਂ ਇਹ ਰਹਿੰਦੇ ਨੇ। ਸ਼ਾਇਦ ਅਲੋਪ ਹੋਈ ਜਗ੍ਹਾ ਹੈਗੀ ਇਹ।
ਪੂਰੇ ਸ਼ਹਿਰ ਦੇ ਵਿੱਚੋਂ ਇਹ ਕੂੜਾ ਇਕੱਠਾ ਕਰਕੇ ਲਿਆਉਂਦੇ ਨੇ ਤੇ ਇੱਥੇ ਕੂੜੇ ਦੀ ਲਿਆ ਕੇ ਛਾਂਟੀ ਕਰਦੇ ਨੇ। ਪਲਾਸਟਿਕ ਦੀਆਂ ਬੋਤਲਾਂ ਇੱਕ ਪਾਸੇ ਕੱਢਦੇ ਨੇ, ਬੋਰੀਆਂ ਦੀ ਇੱਕ ਪਾਸੇ ਕੱਢਦੇ ਨੇ, ਕੋਈ ਗੱਤਾ ਹੁੰਦਾ ਉਹਦੀ ਛਾਂਟੀ ਕਰਕੇ ਇੱਕ ਪਾਸੇ ਕੱਢਦੇ ਨੇ। ਫਿਰ ਉਹ ਸਾਰੇ ਕੂੜੇ ਨੂੰ ਇਹ ਵੇਚਦੇ ਨੇਗੇ। ਪੁੱਛਦੇ ਆ ਕਿੰਨੇ ਰੁਪਏ ਕਿਤਨੇ ਰੁਪਏ किलो बिक जाता है जी? ये 12 रुपये किलो बिकता है ये। 12 रुपये किलो ये बोतल। जैसे जे आपने इसको चार दीवारी की हुई है कपड़े सी, ये सारी आपकी है? जो झुग्गी झोंपड़ी कैसे इसकी निशानी रखते हैं, ये किसकी है? मतलब सारी तो हमारी है ये। आपकी है? नहीं आपकी ऐसे ये आपकी है। जो दूसरे झुग्गी झोंपड़ी वाले हैं उनकी कहीं और पड़ी होगी, ये तो वो आदर पता है। हाँ। ये आपकी है। कितनी है ये? ये तो वजन, अब तो वजन करने से ही पता नहीं है। वजन तो ठीक है, वैसे आप कितना कमा लेते हैं एक दिन का? जी कहना होगा बस से बस 700-800 का होएगा ये। 700-800 ਜਿਵੇਂ ਵੀਰ ਨੇ ਦੱਸਿਆ ਇਹ 700-800 रुपए ਦਾ ਸਮਾਨ ਹੋਊਗਾ। ਪੁੱਛਦੇ ਆ ਕਿੰਨੇ ਚ इसको इकट्ठा करने के लिए आपका कितना टाइम लगा? 1 दिन 2 दिन 5 दिन 10 दिन? 1.5 महीना हो गया। 1.5 ਮਹੀਨਾ। 1.5 ਮਹੀਨੇ ਦੇ ਵਿੱਚ ਬੋਤਲਾਂ ਇਕੱਠੀਆਂ ਕੀਤੀਆਂ ਨੇ ਵੀਰ ਨੇ ਤੇ ਹੈ 1.5 ਮਹੀਨੇ 'ਚ ਬੋਤਲਾਂ ਇਕੱਠੀਆਂ ਕੀਤੀਆਂ ਨੇ ਤੇ 700-800 ਰੁਪਏ ਦੀਆਂ ਹੋਣਗੀਆਂ। ਜੇ ਇਹ ਕਹਿਣਾ ਹੋਵੇ ਵੀ ਇਹਦੀ ਵਿਚਾਰੇ ਦੀ ਕਮਾਈ ਆ ਜਿਹੜੀ ਪਲਾਸਟਿਕ ਦੀਆਂ ਬੋਤਲਾਂ 'ਚੋਂ 1.5 ਮਹੀਨੇ 'ਚ 800 ਰੁਪਇਆ ਕਮਾਊਗਾ ਇਹ 1.5 ਮਹੀਨੇ ਦਾ। ਮੈਨੂੰ ਲੱਗਦਾ ਮਹੀਨੇ ਦਾ 500-600 ਰੁਪਇਆ ਬਣਿਆ ਪਲਾਸटिक ਦੀਆਂ बोतलों जो। कितना कमा लेते हो एक महीने में? एक महीना बस 1500-1300 रुपये कमाता हूँ। एक महीने में कितना? 1500-1300। एक महीने की कमाई 1500 रुपया कह रहा। शायद इन्हां बच्चों चों एक बच्चा मिलिया सानू जिहड़ा स्कूल जांदा, ਉਹਦੇ ਨਾਲ ਗੱਲ ਕਰਦੇ ਆ, ਪੁੱਛਦੇ ਆ ਉਹਦਾ ਨਾਮ ਕੀ ਆ, ਸਕੂਲ ਦਾ ਨਾਮ ਕੀ ਆ। ਬੇਟੇ ਨਾਮ ਕੀ ਹੈ ਤੇਰਾ? शंकर। ਤੇ ਕਿਹੜੇ ਸਕੂਲ ਜਾਂਦਾਗਾ? ਹੁਣ 6ਵੀਂ ਚ ਲੱਗ ਗਿਆ ਸੰਧੂਪਤੀ। ਸੰਧੂਪਤੀ ਸਰਕਾਰੀ ਸਕੂਲ ਚ? ਸੰਧੂਪਤੀ। ਸੰਧੂਪਤੀ। ਤੇ ਜਿਹੜੇ ਹੋਰ ਬੱਚੇ ਨੇ ਪਿੱਛੇ ਖੜੇ ਨੇ ਬੱਚੇ, ਇਹ ਵੀ ਸਾਰੇ ਸਕੂਲ ਜਾਂਦੇ ਨੇ ਕਿ ਨਹੀਂ ਜਾਂਦੇ? ਸਾਰੇ ਨਹੀਂ ਜਾਂਦੇ? ਸਾਰੇ ਨਹੀਂ ਸੁਣਨ ਦੀ ਜਾਂਦੇ। ਕੋਸ਼ਿਸ਼ ਕਰਦੇ। ABC ਆਉਂਦੀ ਹੈ ਪੂਰੀ? ਭੁੱਲਦਾ। ABC ਨਹੀਂ ਆਉਂਦੀ ਤੇ ਹੋਰ ਕੀ ਆਉਂਦਾ? ਟੇਬਲ ਆਉਂਦੇ? ਟੇਬਲ ਪਹਾੜੇ ਜਾਂ ਗਿਣਤੀ ਆਉਂਦੀ ਆ 1 2 3 4 ਕਿਸ ਤੱਕ ਆਉਂਦੀ ਆ? ਸ਼ਾਇਦ ਬੱਚਾ ਪੜਦਾ ਤਾਂ ਹੈਗਾ, ਸ਼ਾਇਦ ਜਿਹੜਾ ਸਾਡੇ ਹਿੰਦੁਸਤਾਨ ਦਾ ਖੋਖਲਾ ਸਿਸਟਮ ਆਗਾ ਵੀ ਬੱਚਿਆਂ ਨੂੰ ਅਨਪੜ੍ਹ ਨਾ ਰੱਖਿਆ ਜਾਵੇ, 8ਵੀਂ ਤੱਕ ਪਾਸ ਕਰਦੇ ਤੁਰੇ ਜਾਓ, ਕੋਈ ਦੇਸ਼ 'ਚ ਅਨਪੜ੍ਹ ਬੱਚਾ ਨਾ ਰਹੇ। ਸ਼ਾਇਦ ਇਹ ਉਸ ਸਿਸਟਮ ਦੀ ਦੇਣ ਆ ਬੱਚਾ, ਕਿਉਂਕਿ 6ਵੀਂ 'ਚ ਤਾਂ ਹੋ ਗਿਆ ਪਰ ਇਹਨੂੰ ਟੇਬਲ ਵੀ ਨਹੀਂ ਆਉਂਦੇ, 1 2 3 ਵੀ ਨਹੀਂ ਆਉਂਦੀ, ABC ਵੀ ਨਹੀਂ ਆਉਂਦੀ, ਇਕੱਲਾ ਸਿਰਫ ਆਪਣਾ ਨਾਮ ਪਤਾ ਤੇ ਸਕੂਲ ਦਾ ਪਤਾ, ਹੋਰ ਇਹਨੂੰ ਕੁਝ ਵੀ ਨਹੀਂ ਪਤਾ। ਸ਼ਾਇਦ ਇਹ ਜਦੋਂ 2041 ਚ 51 ਚ ਜਨਗਣਨਾ ਹੋਊਗੀ ਤਾਂ ਇਹ ਪੜ੍ਹਿਆ ਲਿਖਿਆ ਇੱਕ ਨਾਗਰਿਕ ਵੱਜੂਗਾ ਦੇਸ਼ ਦਾ, ਹੈ ਨਾ। ਇੱਥੇ ਕੁਝ ਮੇਰੀਆਂ ਭੈਣਾਂ ਨੇਗੀਆਂ, ਮੈਂ ਪੁੱਛ ਦਾਂਗਾ ਵੀ ਲੋਕਡਾਊਨ ਦੇ ਸਮੇਂ ਦੌਰਾਨ ਸਰਕਾਰਾਂ ਨੇ ਇਹਨਾਂ ਤੱਕ ਭੋਜਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦਾ ਜੀਵਨ ਜਿਹੜਾ ਕਿਵੇਂ ਚੱਲਦਾ। लॉकडाउन के समय के दौरान सरकार ने आपको भोजन दिया या कुछ? एक बार दाना दिया था, राशन मिला था, 1 किलो मिला था। 1 किलो मिला था? कितने समय बाद मिला था? 2-3 महीना हो गया था। 2-3 ਮਹੀਨਿਆਂ 'ਚ ਸਿਰਫ 1-2 ਵਾਰੀ ਇਹਨਾਂ ਨੂੰ ਰਾਸ਼ਨ ਮਿਲਿਆਗਾ। ਪਤਾ ਨਹੀਂ ਇਹਨਾਂ ਦਾ ਜੀਵਨ ਕਿਵੇਂ ਚੱਲਦਾ ਕਿਵੇਂ ਨਾ, ਦੇਖ ਕੇ है ना। क्या क्या बहन क्या करते हो? बोलो। कबाड़ चुकता, कागज उगज चुकता, वही सब काम करता है। कितना कमा लेते हो महीने का? महीने तक पता नहीं है, रोज लाता रोज बेचता, आटा चावल किलो लाते हैं। पैसा नहीं रहता इकट्ठा तो लाएगा कहाँ? ਕਬਾੜ ਵੇਚਦੇ ਨੇ, ਸ਼ਹਿਰ ਦਾ ਕੂੜਾ ਇਕੱਠਾ ਕਰਦੇ ਨੇਗੇ, ਸਿਰਫ 2 ਟਾਈਮ ਦੀ ਜਿਹੜੀ ਰੋਟੀ ਆ, ਚਾਵਲ ਆ ਜਾਂ ਰੋਟੀ ਆ, ਉਹਦਾ ਜੁਗਾੜ ਹੋ ਜਾਂਦਾ, ਬਸ ਇੰਨੀ ਜੀਵਨ ਚੱਲਦਾ ਗਾ। ਮੈਂ ਪੁੱਛ ਦਾਂਗਾ ਜਿਹੜੀਆਂ ਸਾਡੇ ਦੇਸ਼ ਦੇ ਵੱਡੇ ਵੱਡੇ ਲੀਡਰ ਨੇਗੇ ਗੱਲਾਂ ਕਰਦੇ ਨੇ ਟੀਵੀ ਤੇ ਡਿਜੀਟਲ ਇੰਡੀਆ ਦੀਆਂ, ਕੈਸ਼ਲੈਸ ਦੀਆਂ, ਵੀ ਇਹਨਾਂ ਨੂੰ ਪਤਾ ਗਾ ਵੀ ਉਹ ਕੀ ਹੁੰਦਾ ਗਾ। ਬਹਿਨ ਮੈਟਰੋ ਸਟੇਸ਼ਨ ਜਾਂ ਬੁਲਟ ट्रेन ਜਾਂ डिजिटल इंडिया बारे पता है कुछ आपको? बोलो बहन, पता है? किसी को नहीं पता? जो टीवी पर बड़े बड़े नेता बोलते हैं बुलट ट्रेन चलानी है, कैशलेस कर देना है इंडिया को, पता है कुछ आपको उसके बारे में? नहीं पता है। ਸ਼ਾਇਦ ਇਹਨਾਂ ਲੋਕਾਂ ਨੂੰ
ਤੁਸੀਂ ਆਪ ਵੀ ਅੰਦਾਜ਼ਾ ਲਾ ਸਕਦੇ ਹੋ ਵੀ ਇਹਨਾਂ ਲੋਕਾਂ ਨੂੰ ਪਤਾ ਹੋਊ ਵੀ तो भूखा मार देगा, कुछ भी नहीं रहता है, कबार नहीं लेता, 5 रुपए किलो लेता है। कबाड़ बिकता था दाम में, वो सस्ता कर दिया, हम सबको गरीब को पेट में लात मारता है। 40 रुपया 50 रुपए किलो चार बिकता है। ਸ਼ਾਇਦ ਇਹ ਕਹਿੰਦੇ ਵੀ ਸਾਡਾ ਜਿਹੜਾ ਰੋਟੀ ਦਾ ਸਾਧਨ ਸੀ ਉਹ ਕਵਾੜ ਸੀਗਾ, ਅਸੀਂ ਕਵਾੜ ਇਕੱਠਾ ਕਰਕੇ ਮਹਿੰਗਾ ਵੇਚ ਕੇ ਰੋਟੀ ਖਾ ਲੈਂਦੇ ਸੀ। ਪਰ ਸਰਕਾਰਾਂ ਨੇ ਕਿਤੇ ਨਾ ਕਿਤੇ ਤਾਂ ਕਵਾੜ ਆ ਜਿਹੜਾ ਉਹ ਸਸਤਾ ਕਰਤਾ ਤੇ ਜਿਹੜੇ ਚੌਲ ਨੇਗੇ ਉਹ 50 ਰੁਪਏ ਕਿਲੋ ਕਰਤੇ, ਜਿਹੜੀ ਇਹਨਾਂ ਗਰੀਬਾਂ ਤੇ ਬਹੁਤ ਜ਼ਿਆਦਾ ਮਾਰ ਪੈਂਦੀ ਹੈਗੀ ਹੈ ਨਾ। ਤੇ ਜਿਹੜੇ ਆਪਾਂ ਕਾਰਡਾਂ ਦੀ ਗੱਲ ਕਰਦੇ ਹੁੰਨੇ ਆ, ਹਰ ਰੋਜ਼ ਟੀਵੀ ਤੇ ਆਪਾਂ ਦੇਖਦੇ ਆ ਜਿਹਨੂੰ ਅਸੀਂ ਕਹਿ ਦਿੰਦੇ ਆ ATM ਕਾਰਡ ਜਾਂ ਗੂਗਲ ਪੇ ਜਾਂ ਪੇਟੀਐਮ ਜਾਂ ਕੈਸ਼ਲੈਸ ਇੰਡੀਆ। ਉਹ ਇਹਨਾਂ ਲੋਕਾਂ ਨੂੰ ਪਤਾ ਹੈਗਾ ਵੀ ਕੈਸ਼ਲੈਸ ਪੇਟੀਐਮ ਵਗੈਰਾ ਵਗੈਰਾ ਕੀ ਹੁੰਦੇ ਨੇ? ਉਸਤਾਦ ਪਤਾ ਹੈਗਾ पेटीएम कैशलेस या गूगल पे की ਹੁੰਦਾ ਹੈ? वो उतना हम लोग का नहीं पता, हम लोग मोबाइल चलाते नहीं। ਸ਼ਾਇਦ ਅਸੀਂ ਰੋਜ਼ ਮੱਥਾ ਮਾਰਦੇ ਹਾਂ ਗੂਗਲ ਨੂੰ ਸਿੱਖਣ ਲਈ, ਚਲਾਉਣ ਲਈ, पेटीएम कैशलेस डिजिटल लेन देन, है ना। बहन एक बात बताओ, आपको पता है डिजिटल लेन देन क्या होता है? नहीं पता है। पता नहीं है? नहीं। बहन आपको पता है किसी को या कैशलेस इंडिया क्या है? पानी का आगे लिए पट्टी वो गलाने के लिए। अच्छा सुखचान ला तेरी भी बना वीडियो कर नकाब कर ले। ਅੱਜ ਅਸੀਂ ਉਸ ਜਗ੍ਹਾ ਉੱਪਰ ਪਹੁੰਚੇ ਹਾਂ ਜਿੱਥੇ ਆਮ ਲੋਕ, ਨਾ ਆਮ ਵਰਗ ਦਾ ਲੋਕ, ਨਾ ਮੱਧ ਵਰਗੀ, ਖਾਸ ਬੰਦਿਆਂ ਦਾ ਦੂਰ ਦੀ ਗੱਲ, ਇੱਥੇ ਕੋਈ ਵੀ ਆਉਣ ਨੂੰ ਤਿਆਰ ਨਹੀਂ। ਪਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਹਮੇਸ਼ਾ ਇੱਥੇ ਰਹਿੰਦੇ ਨੂੰ ਬਹੁਤ ਲੰਮਾ ਸਮਾਂ ਬੀਤ ਚੁੱਕਿਆ ਹੈ, 15-20 ਸਾਲ ਹੋ ਚੁੱਕੇ ਨੇ, ਪਰ ਅਜੇ ਤੱਕ ਇਹਨਾਂ ਦੀ ਕੋਈ ਵੀ ਸਾਰ ਨਹੀਂ ਲੈਣ ਪਹੁੰਚਦਾ। ਇਹ ਆਪਣਾ ਗੁਜ਼ਾਰਾ ਕਿਵੇਂ ਕਰਦੇ ਨੇ, ਇਹਨਾਂ ਨੇ ਆਪਣਾ ਹਾਲ ਆਪ ਬਿਆਨ ਕੀਤਾ। ਇਹਨਾਂ ਦੀ ਜੋ ਕਹਾਣੀ ਸੁਣੀ ਹੈ ਉਹ ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਹਨ। ਜੋ ਅੱਜ ਅਸੀਂ ਇੱਥੇ ਪਹੁੰਚੇ ਹਾਂ, ਸਾਡਾ ਮਕਸਦ ਸੀ ਕਿ ਜਿਹੜੇ ਬੰਦੇ ਇੱਥੇ ਰਹਿੰਦੇ ਨੇ ਉਹਨਾਂ ਦਾ ਅਸਲ ਕਹਾਣੀ ਲੋਕਾਂ ਸਾਹਮਣੇ ਲਿਆਂਦੀ ਜਾਵੇ, ਤਾਂ ਕਿ ਇਹਨਾਂ ਦੀ ਜੋ ਵੀ ਸਮੱਸਿਆਵਾਂ ਨੇ ਉਹ ਸਰਕਾਰਾਂ ਤੱਕ ਪਹੁੰਚਣ ਅਤੇ ਉਹਨਾਂ ਦੇ ਹੱਲ ਹੋਣ। ਰਸੋਈ ਦੇਖ ਸਕਦੇ ਹੋ ਤੁਸੀਂ, ਜਿੱਥੇ ਸਰਕਾਰਾਂ ਕਹਿੰਦੀਆਂ ਨਹੀਂ ਥੱਕਦੀਆਂ ਵੀ ਅਸੀਂ ਸਿਲੰਡਰਾਂ ਦੇ ਗੈਸ ਕਨੈਕਸ਼ਨ ਜਿਹੜੇ ਮੁਫਤ ਕਰਤੇ, ਘਰ ਘਰ ਆ ਜਿਹੜੀ ਗੈਸ ਪਹੁੰਚਦੀ ਕਰਤੀ, ਸਿਲੰਡਰ ਆ ਜਿਹੜਾ ਘਰ ਘਰ ਪਹੁੰਚਦਾ ਕਰਤਾ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਰੋਟੀ ਪਕਾਉਣ ਦਾ ਇਹਨਾਂ ਦਾ ਸਾਧਨ ਆਗਾ ਉਹ ਕੀ ਆ, ਆਹ ਚੁੱਲ੍ਹਾ ਹੈਗਾ ਤੇ ਇੱਥੋਂ ਸਿਰਫ ਮੈਨੂੰ ਲੱਗਦਾ 4 ਜਾਂ 3 ਫੁੱਟ ਦੀ ਉਚਾਈ ਹੋਣੀ ਆ ਜਿੱਥੇ ਲੱਕੜਾਂ ਨੇਗੀਆਂ। ਤੇ ਇਹ ਚੁੱਲ੍ਹੇ 'ਚ ਤੁਸੀਂ ਦੇਖ ਸਕਦੇ ਹੋ ਪਾਥੀਆਂ ਤੇ ਗੋਹਾ ਪਕਾਇਆ ਹੋਇਆ, ਗੋਹਾ ਹੈਗਾ ਜਿਹਦੇ ਨਾਲ ਇਹ ਰੋਟੀ ਪਕਾਉਂਦੇ ਨੇ। ਇਹ ਝੁੱਗੀ ਝੌਂਪੜੀ ਨੂੰ ਕਿਸੇ ਵੇਲੇ ਵੀ ਰੱਬ ਨਾ ਕਰੇ ਕਿਸੇ ਵੇਲੇ ਵੀ ਇਹਨੂੰ ਅੱਗ ਆ ਜਿਹੜੀ ਲੱਗ ਸਕਦੀ ਆ। ਤੇ ਪਰ ਪਤਾ ਨਹੀਂ ਕਿਉਂ ਸਰਕਾਰਾਂ ਨੇ ਜਿਹੜੀਆਂ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ ਨੇਗੀਆਂ, ਨਾ ਹੀ ਇੱਥੇ ਉਹ ਸਿਲੰਡਰ ਪਹੁੰਚਿਆ ਹੈਗਾ, ਨਾ ਹੀ ਇੱਥੇ LPG ਗੈਸ ਦਾ ਕਨੈਕਸ਼ਨ ਪਹੁੰਚਿਆ ਹੈਗਾ, ਜਿਹੜਾ ਸਾਡੀਆਂ ਸਰਕਾਰਾਂ ਕਹਿੰਦੀਆਂ ਨਹੀਂ ਥੱਕਦੀਆਂ ਵੀ ਅਸੀਂ 3 ਕਰੋੜ ਕਨੈਕਸ਼ਨ, 4 ਕਰੋੜ ਕਨੈਕਸ਼ਨ ਆ ਜਿਹੜਾ ਮੁਫਤ ਕੀਤਾ ਹੋਇਆ ਹੈਗਾ। ਦੇਖ ਸਕਦੇ ਹੋ ਤੁਸੀਂ ਇਹ ਚੁੱਲ੍ਹੇ ਤੇ ਪਕਾਉਂਦੇ ਨੇ ਤੇ ਇਹਦੀ ਉਚਾਈ ਵੀ ਮੈਂ ਕੋਸ਼ਿਸ਼ ਕਰੂੰਗਾ ਦਿਖਾਉਣ ਦੀ ਵੀ ਕਿਸੇ ਵੇਲੇ ਵੀ ਰੱਬ ਨਾ ਕਰੇ ਕੋਈ ਹਾਦਸਾ ਹੋ ਸਕਦਾ ਹੈਗਾ ਇੱਥੇ।
ਪੁੱਛਦੇ ਆਂਗੇ ਬਹਿਨ ਤੋਂ। बहन परसों बारिश हुई थी, क्या बना? बच्चे को लेकर बारिश में रहा हूँ, कुछ ने थी बैठने के लिए कुछ नहीं दाव था। ऐसे छत नहीं है सिर पर? हाँ, सिर पर नहीं छत है। ऐसे बारिश में बैठ रहा बाल बच्चा के कपड़ा ओढ़ा के। बच्चों को कैसे करते हो जब बारिश आ जाती है? हाँ, बारिश में दिक्कत नहीं आता तो बच्चा गिला हो गया, क्या करेंगे? कुछ तो है, ये नहीं छत है तो क्या करेंगे? तो यार कचरा फचरा ला के चढ़ा। अंदर से देख सकते हैं हम? अंदर से देख लें, कोई दिक्कत तो नहीं है ना? नहीं बहन, पता क्या बात है, पूछ कर अच्छी बात होती है ना। किसी का बड़ा घर हो छोटा घर हो ऐसी बात नहीं, पूछना सबको चाहिए, है ना। अंदर में हेलेगा तो कचरा खाली जलाएगा। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਮੈਂ ਝੁੱਗੀ ਚੌਂਪੜੀ ਦੇ ਅੰਦਰ ਆਂਗਾ। ਅੰਦਰਲਾ ਕਿੰਨੀ ਨੀਵੀਂ ਛੱਤ ਹੈਗੀ, ਮੇਰੇ ਸਿਰ ਤੱਕ ਛੱਤ ਆ ਰਹੀ ਹੈਗੀ ਤੇ ਇਧਰਲੇ ਪਾਸੇ ਬੱਚੇ ਪਏ ਨੇਗੇ ਤੇ ਖਾਣਾ ਦੇਖ ਸਕਦੇ ਹੋ ਤੁਸੀਂ। ਇੱਥੇ ਚੁੱਲ੍ਹੇ ਤੇ ਖਾਣਾ ਬਣਾਉਂਦੇ ਨੇ। ਉੱਚੀ ਜਿਹੜੀ ਛੱਤ ਹੈਗੀ, ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ, ਸਿਰਫ 7-8 ਫੁੱਟ ਤੇ ਛੱਤ ਹੈਗੀ। ਚੁੱਲ੍ਹਾ ਅੰਦਰ ਆ ਝੁੱਗੀ ਚੌਂਪੜੀ ਦੇ ਵਿੱਚ। ਰੱਬ ਨਾ ਕਰੇ ਕਿਸੇ ਵੇਲੇ ਵੀ ਕੋਈ ਨਾ ਕੋਈ ਦੁਰਘਟਨਾ ਹੋ ਸਕਦੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਲੱਕੜਾਂ ਦੇ ਉੱਪਰ ਬੋਰਡ ਆਗਾ ਤੇ ਇੱਥੇ ਇਹ ਵਿਚਾਰੇ ਪੈਂਦੇ ਨੇਗੇ। ਇੱਥੇ ਸੌਣਾ, ਇੱਥੇ ਜ਼ਿੰਦਗੀ ਅੰਦਰੋਂ। ਆ ਬਾਹਰੋਂ ਦੇਖ ਸਕਦੇ ਹੋ ਤੁਸੀਂ, ਇਹਨਾਂ ਦੀ ਵੀ ਵਿਚਾਰਿਆਂ ਦੀ ਜ਼ਿੰਦਗੀ ਹੈਗੀ। ਇੱਥੇ सारियां खुशियाँ। भैया एक बात बताओ, जहाँ पर शौचालय जाना होता है, फ्लश जाना तो शौचालय जाना, कहाँ पर जाते हो? हम सब इधर ही चले जाते हैं पीछे। हाँ, कोड़े पे ही। कुछ बना तो नहीं शौचालय जैसे होता है, जैसे बड़े बड़ी ऐड आती है ना टीवी में, खुले में शौचालय मत जाओ, सरकार ने यहाँ पर बनाया नहीं कुछ? इधर तो कुछ नहीं है, आगे है मंडी में है शौचालय, तो वहाँ तो दूर पड़ता है, पैसा भी लगता है, पता नहीं लेता है पैसे भी 10-5 रुपये। ਇਹ ਵਿਚਾਰੇ ਇਸੇ ਛੱਤ ਦੇ ਥੱਲੇ ਇਹਨਾਂ ਦੇ ਬਿੱਲ ਵੀ ਚੱਲ ਰਹੇ ਨੇ, ਜੋੜ ਵੀ ਨੇਗੇ ਤੇ ਮੈਨੂੰ ਇਹ ਲੱਗਦਾ ਖਾਣਾ ਪੀਣਾ ਇਸੇ ਦੇ ਵਿੱਚ ਹੀ ਚੱਲਦਾ। ਸੌਂ ਰਿਹਾ ਇੱਕ ਬੱਚਾ, ਪੱਖਾ ਨਹੀਂ, ਕੂਲਰ ਨਹੀਂ, ਏਸੀ ਨਹੀਂ, ਸ਼ਬਦ ਵੀ ਨਹੀਂ ਹੈਗੇ ਬੋਲਣ ਨੂੰ। ਮੈਂ ਕੀ ਸ਼ਬਦ ਬੋਲਾਂ, ਕੀ ਸ਼ਬਦ ਵਰਤਾਂ। रोटी खाने पानी पीने के लिए तो यहाँ तो रोटी नहीं मिलता है, नहीं कपड़ा के लिए, तो कहाँ से स्कूल भेजेंगे? ये आपके मन में तो आता होगा ना बच्चे पढ़ लिख जाएं, कुछ बन जाएंगे। तो है ही है जी कि पढ़ने लिखने तो हम कहवे करते हैं, सब कुछ कहते हैं कि भाई जाओ पढ़ोगे। आप पढ़े हो? नहीं। बहन आप पढ़े हो? नहीं मन में आता तो होगा बच्चे पढ़ लिख जाएं, कम से कम नाम तो लिखना सीख लें। करता हूँ तो पैसे तो रहेगा तभी तो दिखाएंगे पढ़ाएंगे, पैसे पर तो होगा खेला। नहीं, यदि हम कोशिश करें यहाँ पर कोई पढ़ाने आ जाए, यहाँ पर आ जाए पढ़ाने, बच्चे को जाना ना पड़े कहीं पर, आपके बच्चे पढ़ लेंगे? हाँ, पढ़ लेगा बच्चा, यहाँ पर आएगा था। बहन कम से कम मेरे मन में ख्याल रही है, भैया इधर देखना, मेरे मन में भी ख्याल है कम से कम बच्चे अपना नाम तो लिखना सीख लें। ਝੁੱਗੀਆਂ ਚੌਂਪੜੀਆਂ ਬਰਨਾਲਾ ਡਿਸਟ੍ਰਿਕਟ 'ਚ ਇਹਦੇ ਅੰਦਰ ਬੱਚੇ ਵੀ ਨੇ, ਸ਼ਾਇਦ ਮੁੰਡੇ ਖੇਡ ਰਹੇ ਨੇ, ਆਪਾਂ ਗੱਲ ਕਰਦੇ ਆਂਗੇ। कभी नहीं पढ़े हम तो। ਪੜ੍ਹੇ ਨਹੀਂ, ਜਿਵੇਂ ਯੂਪੀ ਬਿਹਾਰ ਜਾਣਾ ਹੁੰਦਾਗਾ ਜਾਂ ਤੁਸੀਂ ਕਵਾੜ ਦਾ ਕੰਮ ਕਰਦੇ ਹੋ, ਹਿਸਾਬ ਰੱਖਣਾ ਹੁੰਦਾ ਕਿਲੋ ਜਾਂ ਪੈਸੇ ਦਾ, ਦਿੱਕਤ ਕਿੰਨੀ ਕੁ ਆਉਂਦੀ ਹੈ ਵੀਰੇ? दिक्कत तो बहुत आ जाती है सर, माँ बाप ने ही नहीं पढ़ाया अपने को तो क्या पढ़ेंगे। ਬੈਂਕ ਜਾਏ ਹੁੰਦੇ ਹੋ? ਬੈਂਕ ਪੈਸੇ ਜਮ੍ਹਾਂ ਕਰਾਉਣ ਜਾਂ ਕਢਾਉਣ ਮਾੜੇ ਮੋਟੇ ਕਦੇ? कुछ भी नहीं आता अपने को। ਖਾਤਾ ਹੈਗਾ ਬੈਂਕ 'ਚ ਕੋਈ? हैगा। ਜੇ ਬੈਂਕ ਦੇ ਵਿੱਚ ਵੀ ਆਪਾਂ ਗੱਲ ਕਰਦੇ ਆਂਗੇ, ਸਲਿੱਪ ਭਰਨੀ ਪੈਂਦੀ ਹੈ ਪੈਸੇ ਜਮ੍ਹਾਂ ਕਰਾਉਣ ਲਈ, ਕਢਾਉਣ ਦੇ ਲਈ ਬਹੁਤ ਸਮੱਸਿਆ ਆਉਂਦੀ, ਉਹ ਕਿਵੇਂ ਕਰਦੇ ਹੋ ਫਿਰ ਤੁਸੀਂ? फिर किसी के दूसरे से मदद ले लेते हैं, फिर कोई लिख के दे देता है पैसे में भेज। ਵੀਰੇ ਤੁਹਾਨੂੰ ਜਿਵੇਂ ਪਿੰਡ ਪੈਸੇ ਭੇਜਣੇ ਨੇ ਜਾਂ ਕਿੰਨੀ ਕੁ ਸਮੱਸਿਆ ਪੈਂਦੀ ਹੈ? बस किससे भरा लेते हैं कि ਕਿਤੇ ਨਾ ਕਿਤੇ ਹੁਣ ਸ਼ਰਮਿੰਦਗੀ ਜਿਹਦਾ ਹੁੰਦੀ ਹੋਊ ਨਾ, ਦਿੱਕਤ ਆਉਣ ਕਰਕੇ ਵੀ ਪੜ੍ਹ ਲਾਂਦੇ ਯਾਰ, ਵਧੀਆ ਰਹਿੰਦੇ ਯਾਰ, ਹਨਾ। बेइज्जती महसूस होती है सर। ਹੁੰਦੀ ਆ ਬੇਇੱਜ਼ਤੀ? बेइज्जती महसूस होती है कि पढ़े लिखे नहीं है कि
ਸੋ ਵੀਰੇ ਤੁਸੀਂ ਦੇਖ ਸਕਦੇ ਹੋ ਯਾਰ, ਮੈਂ ਨਹੀਂ ਚਾਹੁੰਦਾ ਵੀ ਇਹਨਾਂ ਵਾਂਗ ਜਿਹੜੇ ਆ ਮਾਸੂਮ ਬੱਚੇ ਨੇ, ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਜ਼ਿੰਦਗੀ ਵੀ ਰੋਲੇ ਕਿਸੇ ਵੀ ਤਰੀਕੇ ਨਾਲ। ਆਪਾਂ ਇਹਨਾਂ ਬੱਚਿਆਂ ਨੂੰ ਨਾ ਇੱਕ ਟੀਚਰ ਰੱਖ ਕੇ ਦੇਣਾਗਾ ਜਿਹੜਾ ਇੱਥੇ ਆ ਕੇ ਇਹਨਾਂ ਨੂੰ ਪੜ੍ਹਾ ਸਕਦਾ ਹੋਵੇ। ਠੀਕ ਆ ਵੀਰੇ, ਧੰਨਵਾਦ ਵੀਰੇ ਬਹੁਤ ਬਹੁਤ। ਓਕੇ। ਆ ਬੱਚਿਆਂ ਦੀ ਪੜ੍ਹਾਈ ਆ ਜਿਹੜੀ ਆਪਾਂ ਇਹ ਕਰਾਉਣੀ ਹੈਗੀ। ਗਰੀਬੀ, ਅਨਪੜ੍ਹਤਾ ਤੇ ਗੁਲਾਮ ਮਾਨਸਿਕਤਾ ਦੇ ਕਾਰਨ ਇਹ ਬੱਚੇ ਅਜਿਹਾ ਜੀਵਨ ਜਿਉਣ ਲਈ ਮਜਬੂਰ ਨੇਗੇ। ਵੀਰੇ, ਜਿੰਨੇ ਵੀ ਵੀਰ ਮੇਰੇ ਨਾਲ ਵੀਡੀਓ ਵੇਖ ਰਹੇ ਹੋ, ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਾਂ ਇਹਨਾਂ ਬੱਚਿਆਂ ਨੂੰ ਨਾ ਪੜ੍ਹਾਉਣਾ ਗਾ। ਇਹਨਾਂ ਬੱਚਿਆਂ ਲਈ ਆਪਾਂ ਇੱਕ ਟੀਚਰ ਰੱਖਣਾ ਗਾ ਜਿਹੜਾ ਇਹਨਾਂ ਬੱਚਿਆਂ ਨੂੰ ਪੜ੍ਹਾ ਸਕੇ। ਇਹਨਾਂ 'ਚੋਂ ਬਹੁ ਗਿਣਤੀ ਬੱਚੇ ਅਜਿਹੇ ਨੇ ਜਿਨ੍ਹਾਂ ਨੂੰ ਆਪਣਾ ਨਾਂ ਵੀ ਨਹੀਂ ਲਿਖਣਾ ਆਉਂਦਾ। ਇਹ ਬੱਚੇ ਬਰਨਾਲੇ ਦਾਣਾ ਮੰਡੀ 'ਚ ਨੇ, ਝੁੱਗੀਆਂ ਝੌਂਪੜੀਆਂ ਵਾਲੇ ਬੱਚੇ ਨੇਗੇ। ਤੁਸੀਂ ਸਿੱਧਾ ਇਹਨਾਂ ਨਾਲ ਕੰਟੈਕਟ ਕਰਕੇ, ਇਹਨਾਂ ਨਾਲ ਗੱਲਬਾਤ ਕਰਕੇ ਇੱਕ ਟੀਚਰ ਰੱਖ ਦਿਓ। ਅਸੀਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਇੱਥੇ ਇੱਕ ਟੀਚਰ ਰੱਖਣ ਲਈ ਜਿਸ 'ਚ ਇਨਸਾਨੀਅਤ ਹੋਵੇ, ਦਰਦ ਹੋਵੇ, ਇਹਨਾਂ ਦੀ ਮਜਬੂਰੀ ਨੂੰ ਸਮਝਦਾ ਹੋਵੇ ਤਾਂ ਕਿ ਇਹਨਾਂ ਨੂੰ ਪੜ੍ਹਾ ਸਕੀਏ ਆਪਾਂ। ਸੋ ਮੇਰੀ ਨਾ ਵੀਰੇ ਸਾਰੇ ਵੀਰਾਂ ਨੂੰ ਦੁਬਾਰੇ ਫਿਰ ਬੇਨਤੀ ਆ ਕਿ ਆਪਾਂ ਇਹਨਾਂ ਬੱਚਿਆਂ ਨੂੰ ਰਲ ਮਿਲ ਕੇ ਪੜ੍ਹਾਉਣਾ ਗਾ। ਸੋ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਕੋਸ਼ਿਸ਼ ਕਰਿਓ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਦੁਬਾਰੇ ਫਿਰ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਗਾ।